ਅੱਗ ਦੇ ਧੂਏ ਨਾਲ ਚੱਲਣ ਵਾਲੇ ਅਲਾਰਮ ਤੁਹਾਡੀ ਜਾਨ ਬਚਾ ਸਕਦੇ ਹਨ। ਅੱਗ ਦਾ ਧੂਆਂ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ ਜਾਨ ਲੈ ਸਕਦਾ ਹੈ, ਬਹੁਤ ਚਿਰ ਪਹਿਲਾਂ ਹੀ, ਜਦੋਂ ਤੱਕ ਤੁਹਾਡੇ ਪਾਸ ਅੱਗ ਪਹੁੰਚੇ। ਤੁਹਾਡੇ ਕੋਲ ਬਚਣ ਦੇ ਉਪਾਅ ਬਹੁਤ ਜ਼ਿਆਦਾ ਹਨ। ਜੇਕਰ ਤੁਹਾਡੇ ਘਰ ਵਿੱਚ ਅੱਗ ਦੇ ਧੂਏ ਨਾਲ ਚੱਲਣ ਵਾਲੇ ਅਲਾਰਮ ਲੱਗੇ ਹੋਏ ਹੋਣ, ਤੁਹਾਡੇ ਘਰ ਦੇ ਦੋਵੇਂ ਜਾਂ ਤਿੰਨੇ ਛੱਤਾਂ ਵਿੱਚ ਇਹ ਅੱਗ ਦੇ ਧੂਏ ਨਾਲ ਚੱਲਣ ਵਾਲੇ ਅਲਾਰਮ ਲੱਗੇ ਹੋਏ ਹੋਣੇ ਚਾਹੀਦੇ ਹਨ। ਜੇਕਰ ਤੁਹਾਡੇ ਘਰ ਵਿੱਚ ਇਹ ਅੱਗ ਦੇ ਧੂਏ ਨਾਲ ਚੱਲਣ ਵਾਲੇ ਅਲਾਰਮ ਨਹੀਂ ਲੱਗੇ ਹੋਏ, ਤਾਂ ਤੁਹਾਨੂੰ ਉਹ ਅਲਾਰਮ ਮੁਫਤ ਮਿਲ ਸਕਦੇ ਹਨ ਤੇ ਮੁਫਤ ਲਗਾ ਦਿੱਤੇ ਵੀ ਜਾ ਸਕਦੇ ਹਨ ਅੱਗ ਬੁਝਾਉਣ ਵਾਲੀ ਫਾਇਰ ਸਰਵਿਸ ਡਿਪਾਰਟਮੈਂਟ ਵੱਲੋਂ। ਹੋ ਸਕਦਾ ਹੈ ਕਿ ਤੁਹਾਡੇ ਘਰ ਵਿੱਚ ਇਹ ਅਲਾਰਮ ਲੱਗੇ ਵੀ ਹੋਣ, ਤੁਸੀਂ ਫੇਰ ਵੀ ਅੱਗ ਤੋਂ ਬਚਣ ਵਾਲੀ ਸੁਰੱਖਿਅਤ ਜਾਂਚ ਮੁਫਤ ਕਰਾ ਸਕਦੇ ਹੋ, ਜਿਸ ਕਰਕੇ ਹੋ ਸਕਦਾ ਹੈ ਕਿ ਤੁਹਾਨੂੰ ਹੋਰ ਵੀ ਮੁਫਤ ਸਹੂਲਤਾਂ ਅੱਗ ਬੁਝਾਉਣ ਵਾਲੀ ਫਾਇਰ ਸਰਵਿਸ ਡਿਪਾਰਟਮੈਂਟ ਤੋਂ ਮੁਫਤ ਮਿਲ ਸਕਣ। ਸਾਊਥ ਵੇਲਜ਼ ਦੀ ਅੱਗ ਬੁਝਾਉਣ ਵਾਲੀ ਸਰਵਿਸ ਇਹ ਚਾਹੁੰਦੀ ਹੈ ਕਿ ਉਹ ਸਾਰੀਆਂ ਵੱਖ-ਵੱਖ ਕੌਮਾਂ ਦੇ ਪਰਿਵਾਰਾਂ ਨੂੰ ਇਹ ਸਹੂਲਤਾਂ ਇੱਕੋ ਜਿਹੀਆਂ ਦਿੱਤੀਆਂ ਜਾਣ। ਅੱਗ ਦੇ ਧੂਏ ਨਾਲ ਚੱਲਣ ਵਾਲੇ ਇਹ ਅਲਾਰਮ ਸਾਰੇ ਦੇ ਸਾਰੇ ਇੱਕੋ ਹੀ ਜ਼ਬਾਨ ਬੋਲਦੇ ਹਨ ਜਦੋਂ ਇਹ ਸੋਚਿਆ ਜਾਵੇ ਕਿ ਅੱਗ ਕਿਵੇਂ ਬੁਝਾਉਣੀ ਹੈ। ਆਪਣੇ ਘਰ ਦੀ ਮੁਫਤ ਸੁਰੱਖਿਅਤ ਸੇਫਟੀ ਚੈੱਕ ਕਰਾਉਣ ਲਈ ਇਹ ਮੁਫਤ ਟੈਲੀਫੋਨ ਤੇ ਫੋਨ ਕਰੋ। ਟੈਲੀਫੋਨ ਹੈ 0800 169 1234।